अमृतसर तो वड्डी खबर सामने आ रही है जिथे दिवाली दी रात आतिशबाजी चलाउण नूं लै के दो बच्चियां विच होई कहासुनी ने खूनी रूप धारण कर लिया। एक धिर उपर दूजे धिर वल्लों हमला कीता गया जिसकी मौके की वीडियो भी सामने आई है। पुलिस वल्लों मौके ते पहुंच कार्रवाई शुरू कर दी गई है। इस संबंधी जानकारी दिंदिया पीड़ित परिवार के मुखी ने दस्या कि दिवाली के मौके साडा बच्चा गली के बच्चों नाल आतिशबाजी चला रहा सी जिथे बच्चों विच आपसी झड़प हुई ते दूजी धिर वल्लों बाद विच कुछ नौजवानों नूं बुला के साडे घर उपर हमला कीता गया। साडे घर विच भनतोड़ भी की गई जिस संबंधी पुलिस नूं शिकायत दर्ज करवा दी गई है। पीड़ित परिवार वल्लों इंसाफ की मांग की गई है। इस मौके पुलिस अधिकारी ने दस्या कि जल्द बनदी कार्रवाई अमल विच लियांदी जावेगी। बारियां इट्टां मार के बारियां तोड़ दियां, नाल दी मेरी जिहड़ी है बूहे बाहर खलोती सी उन्हूं धक्का मार के अंदर वड़ गए। अंदर वड़ जाके उन्होंने बेड बुड का शीशा शूशा भन्निया सारा ते मेरा छोटा मुंडा सुत्ता है ਉਹਦੇ ਕੰਬਲ ਲਗਾ ਹੀ ਨਹੀਂ ਤੇ ਉਹਨੂੰ ਵੱਡ ਦੇਣਾ ਇਹਨਾਂ ਨੇ ਬਚਾਅ ਹੋ ਗਿਆ ਕਿ ਵੱਡਿਆ ਨਹੀਂ ਗਿਆ ਬਚਾਅ ਹੋ ਗਿਆ ਉਹਨੇ ਧੱਕਾ ਮਾਰ ਕੇ ਭੱਜ ਗਿਆ ਕੋਠੇ ਤੇ। ਤਾਂ ਪੁਲਿਸ ਹੁਣ ਤੁਹਾਡੇ ਘਰ ਦੇ ਵਿੱਚ ਪਹੁੰਚੀ ਹੈ, ਤੁਹਾਡੇ ਵੱਲੋਂ ਸ਼ਿਕਾਇਤ ਦਿੱਤੀ ਗਈ ਕੀ ਕਾਰਵਾਈ ਹੋਣੀ ਚਾਹੀਦੀ? ਜਿਹੜਾ ਆਪਣਾ ਸੱਚੋ ਸਾਹਿਬ ਥਾਣਾ ਬੀਡੀਓ ਨੂੰ ਮੌਕੇ ਤੇ ਆਏ ਸੀ, ਹੋਰ ਵੀ ਪੰਜ ਸੱਤ ਮੇਰੇ 10 ਮੁਲਾਜ਼ਮ ਆਏ ਥੇ ਸਾਰਾ ਮਿਲਾ ਕੇ, ਉਹਨਾਂ ਨੇ ਸਾਰਾ ਮੁਆਇਨਾ ਕੀਤਾ। ਦੋ ਮੁੰਡੇ ਜਿਹੜੇ ਅਰੈਸਟ ਕੀਤੇ ਉਹਨਾਂ ਨੇ ਫੜੇ ਗਏ ਆ, ਦੋਨਾਂ ਨੂੰ ਨਾਲ ਲੈ ਕੇ ਗਏ ਆ। ਬਾਕੀ ਕਹਿੰਦੇ ਤੁਸੀਂ ਆ ਕੇ ਜਿਹੜੇ ਜਿਹੜੇ ਮੁੰਡੇ ਹੈਗੇ ਸੀ ਉਹਨਾਂ ਦੀ ਸ਼ਨਾਖਤ ਕਰਕੇ ਸਾਰਿਆਂ ਦਾ ਨਾਂ ਦੱਸੋ, ਸਾਰਿਆਂ ਦੀ ਕਾਰਵਾਈ ਹੋਗੀ। ਅੱਗੇ ਪ੍ਰਸ਼ਾਸਨ ਵੇਖੋ ਅੱਗੇ ਕੀ ਕਰਦਾ ਜੀ। ਤਾਂ ਕੀ ਕਾਰਵਾਈ ਦੀ ਮੰਗ ਕਰਦੇ, ਕੀ ਕਾਰਵਾਈ ਹੋਣੀ ਚਾਹੀਦੀ? ਅਸੀਂ ਕਾਰਵਾਈ ਜਿਹੜੀ ਮਤਲਬ ਇਹ ਜਿਹੜਾ ਹੁੱਲੜਬਾਜ਼ੀ ਹੈ ਮੁੰਡੇ ਜਿਹੜੇ ਇਕੱਠੇ ਕਰਕੇ ਲੋਕਾਂ ਦੇ ਘਰਾਂ ਤੇ ਪੈ ਜਾਣਾ ਇਹ ਚੰਗੀ ਗੱਲ ਨਹੀਂ ਹੈ, ਪੰਜਾਬ ਵਾਸਤੇ ਬਹੁਤ ਮਾੜੀ ਗੱਲ ਹੈ, ਇਹ ਜ਼ਿਆਦਾਤਰ ਪੰਜਾਬ ਦੇ ਵਿੱਚ ਹੁੰਦਾ ਪਿਆ। ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ। ਔਰ ਕੱਲ੍ਹ ਰਾਤੀ ਇਹ ਦੀਵਾਲੀ ਦੇ ਮੌਕੇ 'ਤੇ ਆਤਿਸ਼ਬਾਜ਼ੀ ਚਲਾ ਰਹੇ ਸੀ ਗਲੀ ਆਪਣੇ ਮੁਹੱਲੇ ਵਿੱਚ ਮੋੜ 'ਤੇ, ਅਤੇ ਦੋ ਲੜਕੇ ਛੋਟੇ ਛੋਟੇ ਬੱਚੇ ਆਪਸ ਵਿੱਚ ਲੜੇ ਸੀ ਕਿਤੇ, ਅਤੇ ਉਸ ਰੰਜਿਸ਼ ਨੂੰ ਰੱਖਦੇ ਹੋਏ ਇੱਕ ਪਾਰਟੀ ਅੱਜ ਦੂਜੀ ਧਿਰ ਇਹਨਾਂ ਦੇ ਘਰ ਆ ਕੇ ਅਤੇ ਇਹਨਾਂ 'ਤੇ ਹਮਲਾ ਹੁਮਲਾ ਕੀਤਾ, ਭੰਨਤੋੜ ਕੀਤੀ ਹੈ ਥੋੜ੍ਹੀ ਬਹੁਤੀ, ਅਤੇ ਅਸੀਂ ਮੌਕੇ 'ਤੇ ਪੁੱਜੇ ਹਾਂ। अमृतसर तो वड्डी खबर सामने आ रही है जिथे दिवाली दी रात आतिशबाजी चलाउण नूं लैके दो बच्चियां विच होई कहासुनी ने खूनी रूप धारण कर लिया। एक धिर उपर दूजे धिर वल्लों हमला कीता गया जिसकी मौके की वीडियो भी सामने आई है। पुलिस वल्लों मौके ते पहुंच कार्रवाई शुरू कर दी गई है। इस संबंधी जानकारी दिंदिया पीड़ित परिवार के मुखी ने दस्या कि दिवाली के मौके साडा बच्चा गली के बच्चों नाल आतिशबाजी चला रहा सी जिथे बच्चों विच आपसी झड़प हुई ते दूजी धिर वल्लों बाद विच कुछ नौजवानों नूं बुला के साडे घर उपर हमला कीता गया। साडे घर विच भनतोड़ भी की गई जिस संबंधी पुलिस नूं शिकायत दर्ज करवा दी गई है। पीड़ित परिवार वल्लों इंसाफ की मांग की गई है। इस मौके पुलिस अधिकारी ने दस्या कि जल्द बनदी कार्रवाई अमल विच लियांदी जावेगी। बारियां इट्टां मार के बारियां तोड़ दियां, नाल दी मेरी जिहड़ी है बूहे बाहर खलोती सी उन्हूं धक्का मार के अंदर वड़ गए। अंदर वड़ जाके उन्होंने बेड बुड का शीशा शूशा भन्निया सारा ते मेरा छोटा मुंडा सुत्ता है ਉਹਦੇ ਕੰਬਲ ਲਗਾ ਹੀ ਨਹੀਂ ਤੇ ਉਹਨੂੰ ਵੱਡ ਦੇਣਾ ਇਹਨਾਂ ਨੇ ਬਚਾਅ ਹੋ ਗਿਆ ਕਿ ਵੱਡਿਆ ਨਹੀਂ ਗਿਆ ਬਚਾਅ ਹੋ ਗਿਆ ਉਹਨੇ ਧੱਕਾ ਮਾਰ ਕੇ ਭੱਜ ਗਿਆ ਕੋਠੇ ਤੇ। ਤਾਂ ਪੁਲਿਸ ਹੁਣ ਤੁਹਾਡੇ ਘਰ ਦੇ ਵਿੱਚ ਪਹੁੰਚੀ ਹੈ, ਤੁਹਾਡੇ ਵੱਲੋਂ ਸ਼ਿਕਾਇਤ ਦਿੱਤੀ ਗਈ ਕੀ ਕਾਰਵਾਈ ਹੋਣੀ ਚਾਹੀਦੀ? ਜਿਹੜਾ ਆਪਣਾ ਸੱਚੋ ਸਾਹਿਬ ਥਾਣਾ ਬੀਡੀਓ ਨੂੰ ਮੌਕੇ ਤੇ ਆਏ ਸੀ, ਹੋਰ ਵੀ ਪੰਜ ਸੱਤ ਮੇਰੇ 10 ਮੁਲਾਜ਼ਮ ਆਏ ਥੇ ਸਾਰਾ ਮਿਲਾ ਕੇ, ਉਹਨਾਂ ਨੇ ਸਾਰਾ ਮੁਆਇਨਾ ਕੀਤਾ। ਦੋ ਮੁੰਡੇ ਜਿਹੜੇ ਅਰੈਸਟ ਕੀਤੇ ਉਹਨਾਂ ਨੇ ਫੜੇ ਗਏ ਆ, ਦੋਨਾਂ ਨੂੰ ਨਾਲ ਲੈ ਕੇ ਗਏ ਆ। ਬਾਕੀ ਕਹਿੰਦੇ ਤੁਸੀਂ ਆ ਕੇ ਜਿਹੜੇ ਜਿਹੜੇ ਮੁੰਡੇ ਹੈਗੇ ਸੀ ਉਹਨਾਂ ਦੀ ਸ਼ਨਾਖਤ ਕਰਕੇ ਸਾਰਿਆਂ ਦਾ ਨਾਂ ਦੱਸੋ, ਸਾਰਿਆਂ ਦੀ ਕਾਰਵਾਈ ਹੋਗੀ। ਅੱਗੇ ਪ੍ਰਸ਼ਾਸਨ ਵੇਖੋ ਅੱਗੇ ਕੀ ਕਰਦਾ ਜੀ। ਤਾਂ ਕੀ ਕਾਰਵਾਈ ਦੀ ਮੰਗ ਕਰਦੇ, ਕੀ ਕਾਰਵਾਈ ਹੋਣੀ ਚਾਹੀਦੀ? ਅਸੀਂ ਕਾਰਵਾਈ ਜਿਹੜੀ ਮਤਲਬ ਇਹ ਜਿਹੜਾ ਹੁੱਲੜਬਾਜ਼ੀ ਹੈ ਮੁੰਡੇ ਜਿਹੜੇ ਇਕੱਠੇ ਕਰਕੇ ਲੋਕਾਂ ਦੇ ਘਰਾਂ ਤੇ ਪੈ ਜਾਣਾ ਇਹ ਚੰਗੀ ਗੱਲ ਨਹੀਂ ਹੈ, ਪੰਜਾਬ ਵਾਸਤੇ ਬਹੁਤ ਮਾੜੀ ਗੱਲ ਹੈ, ਇਹ ਜ਼ਿਆਦਾਤਰ ਪੰਜਾਬ ਦੇ ਵਿੱਚ ਹੁੰਦਾ ਪਿਆ। ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ। ਕੱਲ੍ਹ ਰਾਤੀ ਇਹ ਦੀਵਾਲੀ ਦੇ ਮੌਕੇ 'ਤੇ ਆਤਿਸ਼ਬਾਜ਼ੀ ਚਲਾ ਰਹੇ ਸੀ ਗਲੀ ਆਪਣੇ ਮੁਹੱਲੇ ਵਿੱਚ ਮੋੜ 'ਤੇ, ਅਤੇ ਦੋ ਲੜਕੇ ਛੋਟੇ ਛੋਟੇ ਬੱਚੇ ਆਪਸ ਵਿੱਚ ਲੜੇ ਸੀ ਕਿਤੇ, ਅਤੇ ਉਸ ਰੰਜਿਸ਼ ਨੂੰ ਰੱਖਦੇ ਹੋਏ ਇੱਕ ਪਾਰਟੀ ਅੱਜ ਦੂਜੀ ਧਿਰ ਇਹਨਾਂ ਦੇ ਘਰ ਆ ਕੇ ਅਤੇ ਇਹਨਾਂ 'ਤੇ ਹਮਲਾ ਹੁਮਲਾ ਕੀਤਾ, ਭੰਨਤੋੜ ਕੀਤੀ ਹੈ ਥੋੜ੍ਹੀ ਬਹੁਤੀ, ਅਤੇ ਅਸੀਂ ਮੌਕੇ 'ਤੇ ਪੁੱਜੇ ਹਾਂ ਅਤੇ ਜੋ ਵੀ ਦੋਨੇ ਪਾਰਟੀਆਂ ਬਿਆਨ ਦੇਣਗੀਆਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।